ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੇ ਵਿੱਚ। ਦੋਸਤੋ, ਅੱਜ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਕੈਕਟਸ ਦੀ ਰਿਪੋਰਟਿੰਗ ਜਾਂ ਕੈਕਟਸ ਦੀ ਅਸੀਂ ਕਿਵੇਂ ਕੇਅਰ ਕਰ ਸਕਦੇ ਹਾਂ ਉਸ ਦੇ ਬਾਰੇ ਤੁਹਾਨੂੰ ਦੱਸਾਂਗਾ, ਜਿਸ ਨਾਲ ਕਿ ਤੁਹਾਡਾ ਕੈਕਟਸ ਬਹੁਤ ਤੇਜ਼ੀ ਨਾਲ ਗਰੋ ਕਰੇਗਾ ਤੇ ਨਾਲ ਹੀ ਇਹ ਮਰੇਗਾ ਨਹੀਂ, ਖਰਾਬ ਨਹੀਂ ਹੋਵੇਗਾ। ਚਲੋ ਦੋਸਤੋ, ਇਹਦੇ ਲਈ ਵੀਡੀਓ ਸਟਾਰਟ ਕਰਦੇ ਹਾਂ। ਇਹਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਕੀ ਚਾਹੀਦਾ ਹੈ, ਇਸ ਤਰ੍ਹਾਂ ਦੀ ਮਿੱਟੀ ਬਣਾਓ ਜਿਸ ਦੇ ਵਿੱਚ ਡਰੇਨੇਜ ਸਿਸਟਮ ਬਹੁਤ ਵਧੀਆ ਹੋਵੇ। ਇਸ ਦੇ ਲਈ ਤੁਹਾਨੂੰ ਸਭ ਤੋਂ ਪਹਿਲਾਂ ਚਾਹੀਦਾ ਹੈ ਸੈਂਡਰ, ਜਾਂ ਜਿਸ ਨੂੰ ਅਸੀਂ ਕਹਿ ਦਿੰਦੇ ਹਾਂ ਬਜਰੀ ਜਾਂ ਰੇਤਾ ਜਾਂ ਇੱਟਾਂ ਦੇ ਇਸ ਤਰ੍ਹਾਂ ਦੇ ਛੋਟੇ ਛੋਟੇ ਟੁਕੜੇ। ਨੰਬਰ 2 ਦੇ ਉੱਤੇ ਰੇਤਾ, ਜੋ ਇਸ ਦੇ ਪਾਣੀ ਨੂੰ ਵਿੱਚ ਸਟੋਰ ਨਹੀਂ ਹੋਣ ਦੇਵੇਗੀ। ਤੀਸਰੀ ਤੁਹਾਡੇ ਗਾਰਡਨ ਦੀ ਸੋਇਲ। ਦੋਸਤੋ, ਨਾਲ ਇਸ ਦੇ ਲਈ ਸਾਨੂੰ ਇੱਕ ਇਹ ਲੀਫ ਮੋਲ ਜੋ ਪੱਤਿਆਂ ਦੀ ਖਾਦ ਹੈ, ਇਸ ਦੀ ਬਹੁਤ ਜ਼ਰੂਰਤ ਪਵੇਗੀ। ਠੀਕ ਆ ਦੋਸਤੋ, ਅੱਗੇ ਹੁਣ ਤੁਹਾਨੂੰ ਮੈਂ ਦੱਸਾਂਗਾ ਇਸ ਨੂੰ ਤੁਸੀਂ ਰਿਪੋਰਟ ਕਿਵੇਂ ਕਰਨਾ ਹੈ, ਜਾਂ ਇਸ ਤਰ੍ਹਾਂ ਦਾ ਪਲਾਂਟ ਹੈ, ਇਸ ਦੇ ਵਿੱਚ ਇਹ ਕਈ ਬੇਬੀ ਪਲਾਂਟ ਹੈ, ਇਸ ਨੂੰ ਤੁਸੀਂ ਕਿਵੇਂ ਪ੍ਰੈਪੋਗੇਟ ਕਰਨਾ ਹੈ। ਠੀਕ ਆ ਦੋਸਤੋ, ਵੀਡੀਓ ਵਿੱਚ ਬਣੇ ਰਹੀਓ, ਇਹ ਵੀਡੀਓ ਤੁਹਾਨੂੰ ਵਧੀਆ ਲੱਗੇਗੀ। ਸਭ ਤੋਂ ਪਹਿਲਾਂ ਦੋਸਤੋ, ਅਸੀਂ ਆਪਣੇ ਪਲਾਂਟ ਨੂੰ ਪੁਰਾਣੇ ਪੋਟਿੰਗ ਮਿਕਸ 'ਚੋਂ ਬਾਹਰ ਕੱਢ ਲਵਾਂਗੇ ਇਸ ਤਰ੍ਹਾਂ ਹੌਲੀ ਹੌਲੀ, ਕਿਉਂਕਿ ਅਗਰ ਇਸ ਨੂੰ ਅਸੀਂ ਜ਼ੋਰ ਨਾਲ ਮਾਰਾਂਗੇ ਪਲਾਂਟ ਸਾਡਾ ਖਰਾਬ ਹੋ ਸਕਦਾ ਹੈ। ਇਹ ਦੇਖੋ, ਇਸ ਤਰ੍ਹਾਂ ਇਹ ਪਲਾਂਟ ਬਾਹਰ ਆ ਗਿਆ ਹੈ। ਇਸ ਤੇ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਹੁੰਦੇ ਹਨ ਗੁੱਛੇ, ਇਹ ਦੇਖੋ। ਠੀਕ ਆ ਦੋਸਤੋ, ਇਸ ਤਰ੍ਹਾਂ ਇਸ ਦੇ ਵਿੱਚ ਮਿੱਟੀ ਦੇਖੋ ਕਿੰਨੀ ਭੁਰਭੁਰੀ ਹੈ, ਨਰਸਰੀ ਵਾਲਿਆਂ ਨੇ ਕੀਤੀ ਹੋਈ। ਇਹ ਪਲਾਂਟ ਇਸੇ ਤਰ੍ਹਾਂ ਹੀ ਰਹਿੰਦਾ ਹੈ, ਇਸ ਨੂੰ ਨਾ ਜ਼ਿਆਦਾ ਵਾਟਰਿੰਗ ਦੀ, ਕਿਉਂਕਿ ਇਹ ਕੈਕਟਸ ਪ੍ਰਜਾਤੀ ਹੈ, ਇਸ ਦੇ ਵਿੱਚ ਵਾਟਰ ਸਟੋਰ ਰਹਿੰਦਾ ਹੈ। ਇਸ ਦੇ ਜੋ ਇਹ ਸਾਈਡਾਂ ਤੋਂ ਪਪਸ ਨਿਕਲਦੇ ਹਨ, ਇਸ ਦੇ ਵਿੱਚ ਹੀ ਨਿਊ ਪਲਾਂਟਸ ਬਣਦੇ ਹਨ। ਇਹ ਦੇਖੋ, ਜਿਵੇਂ ਮੈਂ ਤੁਹਾਨੂੰ ਦਿਖਾਣਾ ਹੈ, ਇਹ ਇਸ ਦਾ ਇੱਕ ਪਲਾਂਟ ਇਹ ਹੈ, ਦੇਖੋ ਇਹ ਹੋ ਗਿਆ ਅਲੱਗ। ਇਹ ਦੇਖੋ ਤੁਸੀਂ ਇਸ ਤਰ੍ਹਾਂ ਇਸ ਦੀ ਈਜ਼ੀਲੀ ਪ੍ਰੈਪੋਗੇਸ਼ਨ ਕਰ ਸਕਦੇ ਹੋ। ਇਹ ਦੇਖ ਸਕਦੇ ਹੋ ਤੁਸੀਂ ਇੱਕ ਪਲਾਂਟ ਜਿਵੇਂ ਇਸ ਦਾ ਬਾਹਰ ਆ ਗਿਆ ਹੈ, ਇਹ ਦੇਖੋ। ਠੀਕ ਆ ਦੋਸਤੋ, ਇਸ ਨੂੰ ਵੀ ਮੈਂ ਵਿੱਚ ਇਸ ਦੇ ਰਿਪੋਰਟ ਕਰ ਦੇਵਾਂਗਾ। ਸੈਕਿੰਡ ਨੰਬਰ 'ਤੇ ਇਸ ਦੇ ਹਲਕੀ ਹਲਕੀ ਮਿੱਟੀ ਉਤਾਰ ਕੇ ਇਸ ਨੂੰ ਨਿਊ ਮਿੱਟੀ ਦੇ ਵਿੱਚ ਕਰਾਂਗਾ, ਇਹ ਦੇਖੋ। ਠੀਕ ਆ ਦੋਸਤੋ, ਹੁਣ ਦੋਸਤੋ ਅਸੀਂ ਇਹ ਜੋ ਮਿਕਸਚਰ ਹੈ ਇਸ ਨੂੰ ਇਸ ਤਰ੍ਹਾਂ ਮਿਕਸ ਕਰ ਲਵਾਂਗੇ ਅੱਛੀ ਤਰ੍ਹਾਂ। ਇੱਕ ਇਹ ਬੱਟੇ ਵੀ ਵਿੱਚ ਹੈ, ਕਿਉਂਕਿ ਇਸ ਦੇ ਨਾਲ ਇਸ ਦਾ ਡਰੇਨੇਜ ਸਿਸਟਮ ਵਧੀਆ ਰਹੇਗਾ। ਇਹ ਦੇਖੋ, ਇਸ ਤਰ੍ਹਾਂ ਇਹ ਜੋ ਹੈ ਲੀਫ ਦੀ ਖਾਦ ਹੈ ਸਾਡੀ, ਇਸ ਨੂੰ ਵੀ ਇਸ ਦੇ ਵਿੱਚ ਹੀ ਇਹ ਡਰੇਨੇਜ ਸਿਸਟਮ ਨੂੰ ਵਧੀਆ ਕਰਦਾ ਹੈ ਅਤੇ ਖਾਦ ਸਭ ਤੋਂ ਬੈਸਟ ਹੁੰਦੀ ਹੈ। ਇਹ ਦੇਖੋ, ਇਸ ਨੂੰ ਵੀ ਇਸ ਤਰ੍ਹਾਂ ਅੱਛੀ ਤਰ੍ਹਾਂ ਮਿਕਸ ਕਰ ਲਵਾਂਗੇ। ਇਸ ਦੇ ਨਾਲ ਕੀ ਹੈ ਦੋਸਤੋ, ਕਿ ਸਾਡੀ ਜੋ ਡਰੇਨੇਜ ਸਿਸਟਮ ਹੈ ਵਧੀਆ ਰਹੇਗਾ, ਸਾਡਾ ਪਲਾਂਟ ਖਰਾਬ ਨਹੀਂ ਹੋਵੇਗਾ, ਨਾ ਹੀ ਉਸ ਦੇ ਵਿੱਚ ਪਾਣੀ ਸਟੋਰ ਰਹੇਗਾ। ਇਹ ਦੇਖੋ, ਇਸ ਤਰ੍ਹਾਂ ਅੱਛੀ ਤਰ੍ਹਾਂ ਕਰ ਲਿਆ ਹੈ। ਹੁਣ ਇਸ ਤੋਂ ਬਾਅਦ ਇਸ ਦੇ ਵਿੱਚ ਅਗਰ ਤੁਸੀਂ ਕੋਈ ਬਾਹਰਲੀ ਖਾਦ ਮਿਲਾਉਣਾ ਚਾਹੁੰਦੇ ਹੋ ਤਾਂ ਇਸ ਦੇ ਵਿੱਚ 2-4 ਦਾਣੇ ਤੁਸੀਂ DAP ਦੇ ਪਾ ਸਕਦੇ ਹੋ। ਅਗਰ ਨਹੀਂ ਕਰਨਾ ਚਾਹੁੰਦੇ ਤਾਂ ਇਟਸ ਓਕੇ, ਕੋਈ ਪ੍ਰੋਬਲਮ ਨਹੀਂ ਹੈ। ਇਹ ਤੁਸੀਂ ਦੇਖ ਸਕਦੇ ਹੋ, ਇਸ ਦੇ ਵਿੱਚ ਮੈਂ ਇਹ DAP ਨੂੰ ਮਿਕਸ ਕਰ ਰਿਹਾ ਹਾਂ। ਠੀਕ ਆ ਦੋਸਤੋ, ਇਸ ਤਰ੍ਹਾਂ ਇਸ ਨੂੰ ਫਰਟੀਲਾਈਜ਼ਰ ਵੀ ਮਿਲ ਗਿਆ ਹੈ। ਬਸ ਨੋਰਮਲੀ ਅਸੀਂ ਜੋ ਪੋਟ ਲੈਣਾ ਹੈ, ਇਸ ਤਰ੍ਹਾਂ ਦਾ ਇੱਕ ਪੋਟ ਲਓ। ਠੀਕ ਆ ਜੀ, ਪੋਟ ਦਾ ਡਰੇਨੇਜ ਹੋਲ ਤੁਸੀਂ ਜ਼ਰੂਰ ਚੈੱਕ ਕਰਨਾ ਹੈ। ਇਹ ਦੇਖੋ, ਤੇ ਡਰੇਨੇਜ ਹੋਲ ਨੂੰ ਕਿ ਇਸ ਨੂੰ ਕਵਰ ਕਰਨਾ ਹੈ ਕਿ ਇਸ ਦੇ ਵਿੱਚੋਂ ਮਿੱਟੀ ਹੈ ਜੋ ਬਾਹਰ ਨਾ ਨਿਕਲੇ, ਇਸ ਤਰ੍ਹਾਂ। ਠੀਕ ਆ ਜੀ, ਕਵਰ ਕਰਨੇ ਤੋਂ ਬਾਅਦ ਤੁਸੀਂ ਇਸ ਦੇ ਨੀਚੇ ਇਸ ਤਰ੍ਹਾਂ ਪਾ ਕੇ ਇਸ ਦੇ ਉੱਪਰ ਤੁਸੀਂ ਹਲਕੀ ਹਲਕੀ ਇਸ ਤਰ੍ਹਾਂ ਇਹ ਦੇਖੋ ਪਾ ਕੇ ਤੇ ਮਿੱਟੀ ਨੂੰ ਹੌਲੀ ਦੇਣੀ ਸੈੱਟ ਕਰਕੇ ਇਹ ਜੋ ਪਲਾਂਟ ਹੈ ਇਸ ਨੂੰ ਤੁਸੀਂ ਸੇਮ ਟੂ ਸੇਮ ਇਸ ਤਰ੍ਹਾਂ ਹੀ ਵਿੱਚ ਰੱਖ ਦੇਣਾ ਹੈ। ਇਸ ਦੀ ਜਗ੍ਹਾ ਅੱਛੀ ਤਰ੍ਹਾਂ ਬਣਾ ਕੇ ਇਹਨੂੰ ਆਰਾਮ ਨਾਲ ਚੱਕਣਾ ਹੈ, ਪਲਾਂਟ ਨੂੰ ਇਸ ਤਰ੍ਹਾਂ ਵਿੱਚ ਲਗਾ ਦੇਣਾ ਹੈ। ਇਹ ਦੇਖੋ। ਠੀਕ ਹੈ ਦੋਸਤੋ, ਕਿਉਂਕਿ ਇਹ ਕੈਕਟਸ ਪ੍ਰਜਾਤੀ ਹੈ, ਇਸ ਨੂੰ ज़्यादा वाटरिंग की लोड़ नहीं होती है। अगर तुम इसमें ज़्यादा वाटर दोगे तो भी ये खराब हो जाएगा। ये देख सकते हो तुम इस तरह इसका ये प्लांट रेडी हो गया।
ਇਹ ਸਾਡਾ ਇੱਕ ਪਲਾਂਟ ਲੱਗ ਕੇ ਦੋਸਤੋ ਰੈਡੀ ਹੈ। ਠੀਕ ਆ ਜੀ। ਹੁਣ ਨੈਕਸਟ ਹੈ ਜੋ ਸਾਡੇ ਇਹ ਇਸ ਦੇ ਵਿੱਚੋਂ ਜੋ ਨਿਕਲੇ ਸੀਗੇ ਇਸ ਬੇਬੀ ਰੂਟ ਸ਼ੂਟਸ ਜਿਹੜੇ, ਉਸ ਨੂੰ ਵੀ ਈਜ਼ੀਲੀ ਇਸ ਤਰ੍ਹਾਂ ਮਿਕਸਚਰ ਪਾ ਕੇ ਤੁਸੀਂ ਸੈਂਟਰ ਵਾਲਾ ਮਿਕਸਚਰ ਤੁਸੀਂ ਜ਼ਰੂਰ ਬਣਾਉਣਾ ਹੈ। ਇਸ ਦੇ ਵਿੱਚ ਇਹ ਦੇਖੋ ਇੱਕ ਪਲਾਂਟ ਹੋਇਆ ਸੀਗਾ, ਇਸ ਨੂੰ ਵੀ ਇਸ ਦੇ ਵਿੱਚ ਈਜ਼ੀਲੀ ਲਗਾ ਦੂੰਗਾ। ਇਹ ਦੇਖੋ ਠੀਕ ਆ ਦੋਸਤੋ, ਇਸ ਦਾ ਵੀ ਇੱਕ ਆਰਾਮ ਨਾਲ ਈਜ਼ੀਲੀ ਸਾਡਾ ਪਲਾਂਟ ਬਣ ਜਾਵੇਗਾ। ਇਹ ਦੇਖੋ ਇਸ ਤਰ੍ਹਾਂ ਸਾਡਾ ਇਹ ਪਲਾਂਟ ਵੀ ਰੈਡੀ ਹੈ। ਹੁਣ ਜੋ ਇਹ ਛੋਟੇ ਛੋਟੇ ਪਲਾਂਟ ਹੈ, ਇਸ ਦਾ ਵੀ ਇੱਕ ਇਸ ਨੂੰ ਵੀ ਇਸ ਦੇ ਵਿੱਚ ਇਸ ਤਰ੍ਹਾਂ ਰੱਖ ਕੇ ਈਜ਼ੀਲੀ ਇਸ ਨੂੰ ਪੁਸ਼ ਕਰ ਦੇਣਾ ਹੈ। ਇਹ ਦੇਖੋ ਇਹ ਵੀ ਇੱਕ ਪਲਾਂਟ ਰੈਡੀ ਹੋ ਗਿਆ ਹੈ ਦੋਸਤੋ। ਠੀਕ ਹੈ ਜੀ। ਹੁਣ ਨੈਕਸਟ ਅਸੀਂ ਗੱਲ ਕਰਦੇ ਹਾਂ ਜੋ ਇੱਕ ਹੋਰ ਪੋਟ ਸੀਗਾ ਮੇਰੇ ਕੋਲ। ਇਹ ਦੇਖੋ ਇਸ ਦੇ ਵਿੱਚ ਵੀ ਮੈਂ ਇਸ ਦੇ ਜੋ ਬੇਬੀ ਸ਼ੂਟਸ ਹੈ ਉਹਨਾਂ ਨੂੰ ਪ੍ਰੋਪੋਗੇਟ ਕਰਾਂਗਾ, ਇਸ ਵਾਲੇ ਨੂੰ ਮਮਰੇਲੀਆ। ਠੀਕ ਆ ਦੋਸਤੋ, ਦੇਖੋ ਇਸ ਨੂੰ ਵੀ देख सकते हो। इसी तरह मैं इसनों इस दे विच लगा दूँगा। ये देखो तुसी इस दे विचों जो पॉटिंग मिक्स है इसनों ईजीली इस दे विच ही ग्रो हो जाएगा। ये इस दे विचों भी तुसी इस तरह इसनों अलग कर सकते हो प्लांट्स नूं। ये देखो ईजीली ये अलग हो जाते हैं। इस दे 2 दे 4 4 दे 8 प्लांट इस तरह तुसी बना सकते हो। ठीक है जी। ਹੁਣ ਇਸ ਦੇ ਵਿੱਚ ਵੀ ਨੋਰਮਲੀ ਇਸ ਦਾ ਡਰੇਨੇਜ ਹੋਲ ਤੁਸੀਂ ਚੈੱਕ ਕਰਨਾ ਹੈ। ਠੀਕ ਹੈ ਜੀ। ਉਸ ਨੂੰ ਕਵਰ ਕਰ ਦੇਣਾ ਹੈ ਤੇ ਨੋਰਮਲੀ ਇਸ ਦੇ ਵਿੱਚ ਮਿਕਸਚਰ ਪਾ ਕੇ ਪਲਾਂਟ ਨੂੰ ਇਸ ਦੇ ਵਿੱਚ ਰੱਖ ਦੇਣਾ ਹੈ। ਹੌਲੀ ਦੇਣੀ ਇਸ ਤਰ੍ਹਾਂ। ਇਹ ਦੇਖੋ इसनों इस दे विच कंडे होंदे, इसकी रिपोर्टिंग थोड़ी तुसी बच के करनी है, नहीं तो तुहाडे हत्थां ते कंडे लग जाणगे। तुसी देख सकते हो। दोस्तों मेरी दित्ती हुई जानकारी अगर तुहानूं वधिया लगी होवे तो प्लीज़ मेरे चैनल नूं सबसक्राइब करो, वीडियो नूं ज़्यादा तो ज़्यादा शेयर करो। थैंक यू।